वाहेगुरु जी का खालसा, वाहेगुरु जी की फतेह। जिस तरह तुसी देख सकते हो, यूनाइटेड सिख की टीम आज ग्राउंड जीरो ते इत्थे शंभू बार्डर ते पहुंची हुई है। और हुणे थोड़ी देर ची इन्हां दे जिहड़ी आपसी मीटिंग है सारी शुरू हो रही है इत्थे। और यूनाइटेड सिख वालों इत्थे कैंप लगाया गया दवाइयां दा भी, और एम्बुलेंस लैके भी असीं इत्थे आए हाँ। ते इस टाइम साडे नाल वीर जी जगतेश्वर सिंह। वाहिगुरु जी का खालसा, वाहिगुरु जी की फतेह जी। हां जी, महाराज के बचन अनुसार जी, सबको मीत हम आपन की ना, हम सब ना के साजन। महाराज के बचना ते परमात्मा कृपा करे जी, असी सारे महाराज नु अंग संग जानते हुए इत्थे पहुंची है पूरी टीम। जिनी रब सेवा लैणगे जी, परमात्मा आप साडे तो सेवा कराणगे। अपने वल्लों जिन्ना होया संगत ने बहुत सहयोग दिता जी, यूनाइटेड सिख सारी संगत का, ग्लोबल संगत का बहुत धन्यवादी है। बाहरों देश चो हर थां तो सिंह कॉन्ट्रीब्यूट कर रहे, हर धर्म के लोग कॉन्ट्रीब्यूट कर रहे, साडे नाल खड़े ने। बहुत चंगा लग्या जी, इत्थे सारयां नूं बहुत मोरल सपोर्ट मिली है इन एवरी एस्पैक्ट, मे इट बी मैडिकल टर्म और मे इट बी एनी एस्पैक्ट, फूड होए कुछ भी होवे। महाराज की कृपा नाल असी यूनाइटेड सिख की टीम पूरा एंड तक होएगा, सारी संगत के नाम लगेगी जी। वाहिगुरू जी का खालसा, वाहिगुरू जी की फतेह। इत्थे तुसीं देख सकते हो जी, ये किसान का जिहड़ा इत्थे प्रोटेस्ट जिहड़ा धरने पूरे मुजाहरा, इत्थे तुसीं देख सकते हो पिछे तक तुहाडे, असीं तुहानूं अग्गे भी दर्शन करावांगे। पहलां आपां दस दईए कि इत्थे की माहौल है इस टाइम। भाजी ये दसो कि की माहौल है ते किस चीज़ की ज़्यादा लोड़ है। असीं कल रात नूं भी इत्थे आए सी, सारा सर्वे करके गए सी किस चीज़ की लोड़ है, ते हुण उहदे अकॉर्डिंगली आपां तैयारी करके आए, ते की तैयारी है साडी। जसमीत सिंह, जिद्दां राती असीं इत्थे 9 बजे तक सीगे, ते असीं किसानां नूं जा के पुछिया कि तुहानूं किहड़ी चीज़ की ज़्यादा इत्थे लोड़ है। उन्होंने उल्टा सानू लंगर छकन नूं कहा सी, तुहानूं पता होगा कि लंगर तो बहुत है। हाँ, इन्हों एक तो पानी की प्रॉब्लम है, असी पूरा पानी लैके आए हैं, पिछे एक ट्रक साडा होर आ रहा। और दूजा इन्हों इतने कुछ ने कहा कि मच्छर बहुत है, तो असी ओडोमोस ये वाला साड़ी मेडिसिन वगैरह लैके आए हैं, तो होर जी दवाइया ने, किसी नूं खांसी हो गई, इतने मिट्टी मिट्टी उड़ रही है, किसी दी अखां सड़ रही ने नींद्रे की वजह ना, कई जख्म होए पे ने। हुणे थोड़ी देर पहले एक आया सी, उहदा पैर जिहड़ा अंगूठा वज के ठोक गया सी। छोटी छोटी जिहड़ियां प्रॉब्लम आ उहनां दी साडे कोल पूरी इत्थे दवाई हैगी है भाजी। साडे कोल असीं इह वी देखिआ कि कई बंदे जिहड़े जदों आंसू गैस दे गोले छड्डे गए सी, उहदे नाल वी कुछ बंदिआं जख्मी होए आ, ते उहनां दे वी काफ़ी गहरे जख्म। हाँ, उह असीं वेख्या वी कईआं दे ना हत्थ उहनां ने अगों जिहड़े गोले फड़ के वापस सुट्टे ने, ते हत्थ काफ़ी जख्म होए पए ने, जले पए ने, पूरे छाले पए ने, पूरे छाले पए ने, ते उह वी पट्टी कर रहे आ सारा साडे कोल। ते किन्ने डॉक्टर्स किन्ने ਤੁਹਾਡੇ ਕੋਲ ਆਏ ਨੇ ਜੀ ਅੱਜ? ਕੱਲ ਸਾਡੇ ਕੋਲ 2 ਡਾਕਟਰ ਸੀਗੇ ਜੀ ਨਾਲ, ਰਾਤੀ ਹੀ ਜੋ ਇੱਥੇ ਆਏ ਆ। ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ। ਅੱਜ ਸਾਡੇ ਇੱਥੇ 4 ਡਾਕਟਰ ਨੇ। ਅੱਛਾ ਜੀ। 2 ਨਰਸਾਂ ਵੀ ਨੇ ਨਾਲ ਭੈਣਾਂ ਸਾਡੀਆਂ, ਤੇ ਇੱਥੇ ਮੈਂ ਤੁਹਾਨੂੂੰ ਵਿਖਾ ਦਿੰਦਾ ਕੋਹ ਤਾਂ। ਆਓ ਜੀ ਦਰਸ਼ਨ ਕਰਾਓ ਜੀ। ਆਓ ਜੀ ਸਾਡੇ ਨਾਲ ਡਾਕਟਰ ਸਾਹਿਬ। ਹਾਂ ਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਤੁਹਾਡਾ ਜੀ? ਇੱਕ ਮਿੰਟ, ਮੈਂ ਇੱਕ ਮਿੰਟ। ਹਾਂ, ਇਹ ਯੂਨਾਈਟਿਡ ਸਿਕਸ ਦੀ ਟੀਮ ਦੇ ਨਾਲ ਸਾਡੇ ਡਾਕਟਰ ਸਾਹਿਬ ਰਫੀਕ, ਡਾਕਟਰ ਰਫੀਕ। Okay. अपने बारे दसो कुछ थोड़ा। आप कहाँ पे जॉब कर रहे हैं? मैं मूलचंद हॉस्पिटल में हूँ। ओके। और मैं आज आया हूँ वॉलंटियरली आप लोगों के साथ यूनाइटेड सिख के लिए। ठीक है। एंड इट्स वेरी गुड। डॉक्टर साहब, किस तरह के आपको यहाँ पे जो प्रॉब्लम्स लोगों को, जो दवाइयाँ आप दे रहे हैं, तो किस तरह की लोगों को ज्यादा प्रॉब्लम्स इधर आपको देखने को मिल रही है? बॉडी एक इनका है, जॉइंट पेन है इनका, हाइपरटेंसिव भी है पेशेंट्स। ओके। एंड ये बाकी चोट थोड़ी बहुत इनको लगी हुई है पैरों में, घुटनों में, घुटनों में वर्म हो रहा है बहुत सारे लोगों का। बहुत बहुत शुक्रिया डॉक्टर साहब, आप वॉलंटियरली हमारे साथ आप आज सेवा करने के लिए आए हैं। थैंक यू सो मच। थैंक यू। ये आप देख सकते हो सारे जितने भी एक डॉक्टर की टीम साड़ी, इतने पूरे मरीज इतने भी साढ़े को रेगुलर मरीज। डॉक्टर साहब सत श्री अकाल जी, वाहेगुरु जी का खालसा जी फतेह। हाँ जी, वाहे खालसा वाहे फतेह। मैं फरीदाबाद तो डॉक्टर परमजीत सिंह, तो अज सेवा का मौका मिले जी यूनाइटेड सिख वालों कि प्रोटेस्ट विच जिहड़े लोग सफर ने जिन्हों कुछ पेन है या फिर किदां दे इत्थे जिहड़े मरीज आ रहे ने, किदां दी ज़्यादा लोड़ किन्हां नूं की पै रही है? ज़्यादा लोड़ देखो, एक तो दर्दा वाले ज़्यादा ने, तो किसी का गला खराब है, थोड़ा गला इन्फेक्शन वाले भी काफ़ी आ रहे हैं, एलर्जी हो गई, पेट की दिक्कत हो गई, गैस्ट्रिक प्रॉब्लम हो गई, ये वाले केसेस ज़्यादा ने। ओके, बड़ी मेहरबानी। थैंक यू डॉक्टर साहब। हाँ जी भाजी,
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਵੇਂ ਚੱਲ ਰਿਹਾ ਜੀ ਕੇ ਦਵਾਈ ਦੀ ਘਾਟ ਵਾਟ ਤਾਂ ਨਹੀਂ ਹੁੰਦਾ ਨਹੀਂ ਜੀ ਨਹੀਂ ਨਹੀਂ ਕੁਛ ਸਿਰਫ ਆਈ ਡਰਾਪ ਸੋਰਟ ਚਾਹੀਦੇ ਸਾਨੂੰ ਅਸੀਂ ਆਲਰੇਡੀ ਆਰਡਰ ਕਰਤੀ ਹਨ ਪਰਟੀਕੁਲਰ ਹੋਰ ਕਿੱਥੇ ਡਾਕਟਰ ਦਵਾਈਆਂ ਆਪਣੀਆਂ ਸਾਰੀਆਂ ਤੁਸੀਂ ਦਵਾਈਆਂ ਦੇ ਨਾਲ ਨਾਲ ਆਪਾਂ ਪੁੱਛਣਾ ਚਾਹ ਰਹੇ ਸੀ ਹੋਰ ਕੀ ਸਮਾਨ ਆਪਣਾ ਰੱਖਿਆ ਯੂਨਾਈਟਿਡ ਸਟੇਟਸ ਇਸ ਤਰ੍ਹਾਂ ਹੈਗਾ ਜੀ ਦਵਾਈਆਂ ਦੇ ਇਲਾਵਾ ਜਿਹੜਾ ਹੈਗਾ ਅਸੀਂ ਮਾਸਕ ਡਿਸਟ੍ਰੀਬਿਊਸ਼ਨ ਕਰ ਰਹੇ ਹੈਗੇ ਆ ਸੈਨੀਟਾਈਜ਼ਰਸ ਕਰ ਰਹੇ ਹੈਗੇ ਆ ਔਰ ਪਾਣੀ ਦੀ ਸੇਵਾ ਹੈਗੀ ਹੈ ਸੁੱਕੇ ਫੂਡ ਦੇ ਵਿੱਚ ਜਿਹੜਾ ਹੈਗਾ ਮੱਠੀਆਂ ਬਿਸਕਿਟਸ ਵਗੈਰਾ ਉਹ ਸਾਰੀਆਂ ਸੇਵਾਵਾਂ ਅਸੀਂ ਜਿਹੜੇ ਯੂਨਾਈਟਿਡ ਸਟੇਟਸ ਇੱਥੇ ਕਰ ਰਹੀ ਹੈਗੀ ਜੀ ਅੱਛਾ ਜੀ ਥੈਂਕ ਯੂ ਇਹ ਸਾਡੇ ਵਲੰਟੀਅਰ ਜੀ ਨੌਜਵਾਨ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬੇਟਾ ਕੀ ਕੀ ਤੁਹਾਨੂੰ ਕੋਈ ਇੱਥੇ ਸੇਵਾ ਕਰਦੇ ਮੁਸ਼ਕਲਾਂ ਦਾ ਕੋਈ ਸਾਹਮਣਾ ਕਰਨਾ ਪੈ ਰਿਹਾ ਜਾਂ ਕਿੱਦਾਂ ਦਾ ਕੀ ਲੱਗ ਰਿਹਾ ਕਿਵੇਂ ਮਹਿਸੂਸ ਕਰ ਰਹੇ ਹੋ ਬਹੁਤ ਵਧੀਆ ਲੱਗ ਰਿਹਾ ਯੂਨਾਈਟਿਡ ਸਟੇਟਸ ਨਾਲ ਜੁੜ ਕੇ ਔਰ ਮੁਸ਼ਕਲਾਂ ਤਾਂ ਇਹੋ ਜੀ ਨਹੀਂ ਆ ਰਹੀਆਂ ਮੁਸ਼ਕਲਾਂ ਤਾਂ ਜਿਹੜੀ ਆ ਰਹੀਆਂ ਉਹ ਕਿਸਾਨਾਂ ਨੂੰ ਆ ਰਹੀਆਂ ਅਸੀਂ ਤਾਂ ਉਹਨਾਂ ਦਾ ਸਾਥ ਦੇਣ ਲਈ ਆਏ ਹਾਂ ਤੇ ਇਹਨਾਂ ਇੱਥੇ ਜਿਹੜੀ ਸਾਡੇ ਕੋਲ ਜਿਹੜੀ ਹੁਣ ਅਸੀਂ ਇੱਥੇ ਮੈਡੀਕਲ ਕੈਂਪ ਲਾ ਕੇ ਬੈਠੇ ਹਾਂ ਤੇ ਇੱਥੇ ਜ਼ਿਆਦਾਤਰ ਉਹ ਆ ਰਹੇ ਕਿ ਫੱਟੜ ਕੇਸਿਸ ਜਾ ਰਹੇ ਆ ਰਹੇ ਕਈ ਕਿਸਾਨ ਇਹੋ ਜਿਹੜੇ ਚੱਲ ਇੰਨਾ ਜ਼ਿਆਦਾ ਪੈਦਲ ਤੁਰ ਕੇ ਆਏ ਉਹਨਾਂ ਦੇ ਪੈਰਾਂ 'ਚ ਜ਼ਖਮ ਹੋ ਗਏ ਆ ਤਾਂ ਉਹਨਾਂ ਦੀ ਥੋੜ੍ਹੀ ਅਸੀਂ ਮੈਡੀਕਲ ਹੈਲਪ ਕਰ ਰਹੇ ਹਾਂ ਸਿੰਘ ਜੀ ਤੁਸੀਂ ਕੀ ਸੇਵਾ ਕਰ ਰਹੇ ਹੋ ਮਾਸਕ ਮਾਸਕ ਬਣ ਰਹੇ ਜੀ ਬਣ ਰਹੇ ਹੋ ਮਾਸਕ ਹਾਂਜੀ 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 ਦਿਓ ਮਾਸਕ ਦਿਓ ਮਾਸਕ ਬਹੁਤ ਜੀ ਕੋਣ ਅੱਛਾ ਜ਼ਿਆਦਾ ਦੇ ਦਿਓ अंदर भी सेवावां बन रही चल रही ने संगत दी तरफों होर भी काफी जिहड़े लोग ने इत्थे आके सेवावां लंगर दी ते प्रसादे दी होर संगत सेवा कर रही है ਅਤੇ ਮੀਡੀਆ ਵੀ ਕਾਫੀ ਇੱਥੇ ਪਹੁੰਚਿਆ ਹੋਇਆ ਸਾਰਾ ਅਤੇ ਇਹ ਅਸੀਂ ਬਿਲਕੁਲ ਉਸ ਪੁਆਇੰਟ 'ਤੇ ਖੜ੍ਹੇ ਹਾਂ ਸਿੰਧੂ ਬਾਰਡਰ ਜਿੱਥੇ ਕਿ ਹਰਿਆਣਾ ਤੋਂ ਜਦੋਂ ਦਿੱਲੀ ਵਿੱਚ ਐਂਟਰ ਹੁੰਦੇ ਆ ਬਿਲਕੁਲ ਉਹੀ ਇਹ ਪੁਆਇੰਟ ਹੈਗਾ ਜਿੱਥੇ ਸਾਰੇ ਫਾਰਮਰਸ ਇੱਥੇ ਬੈਠੇ ਨੇ ਆਪ ਜੀ ਦੇਖ ਸਕਦੇ ਹੋ ਆਹ ਦੇਖੋ ਜੀ ਅਤੇ ਪਿੱਛੇ ਤੱਕ ਲਾਈਨਾਂ ਟਰਾਲੀਆਂ ਦੀਆਂ ਟਰੱਕਾਂ ਦੀਆਂ ਇੱਕ ਇੱਕ ਦੋ ਦੋ ਕਿਲੋਮੀਟਰ ਪੰਜ ਪੰਜ ਕਿਲੋਮੀਟਰ ਤੋਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਜਿਹਦੇ ਵਿੱਚ ਕਿ ਰਾਤ ਨੂੰ ਆਪਣਾ ਆਰਾਮ ਕਰਨ ਵਾਸਤੇ ਸਾਰੇ ਜਿਹੜੇ ਕਿਸਾਨ ਭਰਾ ਨੇ ਪਹੁੰਚ ਜਾਂਦੇ ਨੇ ਮਹਾਰਾਜ ਦੀ ਕਿਰਪਾ ਨਾਲ ਸਾਰੇ ਚੜ੍ਹਦੇ ਕਲਾ ਜੀ ਨੇ ਹਾਂਜੀ ਕੋਈ ਇਹੋ ਜਿਹੀ ਗੱਲ ਨਹੀਂ ਦੇਖੋ ਲੋਡੀ ਵੱਡੇ ਜਾ ਰਹੇ ਆ ਹਾਂਜੀ ਕੋਈ ਮੁਸ਼ਕਲ ਨਹੀਂ ਜੀ ਸਾਨੂੰ 6 ਮਹੀਨੇ ਵੀ ਇੱਥੇ ਬਹਿਣਾ ਪਵੇ ਅਸੀਂ ਦਿੱਲੀ ਫਤਿਹ ਕਰਨੀ ਇਹ ਬਾਬਾ ਭਗੇਤ ਸਿੰਘ ਦੁਬਾਰਾ ਜੰਮਿਆ ਜੀ ਹਾਂਜੀ ਇਹ ਮਿਸ਼ਨ ਬਾਬਾ ਭਗੇਤ ਸਿੰਘ ਵਾਲਾ ਮਿਸ਼ਨ ਆ ਉਹਨਾਂ ਨੇ ਉਦੋਂ ਦਿੱਲੀ ਤੇ ਕਬਜ਼ਾ ਕਰਕੇ ਲਾਲ ਝੰਡਾ ਕਿਲੇ ਤੇ ਚੜਾਇਆ ਸੀ ਗੁਰਦੁਆਰਿਆਂ ਦੀ ਨਿਸ਼ਾਨਦੇਹੀ ਕੀਤੀ ਗੁਰਦੁਆਰੇ ਬਣਾਏ 4 ਸਾਲ ਉਹਨਾਂ ਡੇਰਾ ਰੱਖਿਆ ਹਾਂਜੀ ਔਰ ਇਹ 16 ਆਨਿਆਂ ਦਾ ਰੁਪਈਆ ਹੁੰਦਾ ਸੀ 6 ਆਨੇ ਜਿਹੜੇ ਉਹਨਾਂ ਨੇ ਟੈਕਸ ਲਿਆ ਸੀ ਗਰਾਉਂਦੇ ਆਪ ਸੀ ਅਤੇ 10 ਆਨੇ ਜਿਹੜੇ ਸੀ ਉਹ ਗੌਰਮੈਂਟ ਨੂੰ ਦਿੰਦੇ ਜੇ ਗੌਰਮੈਂਟ ਇਸ ਤਰ੍ਹਾਂ ਦਾ ਚਾਹੁੰਦੀ ਹੋਊ ਤਾਂ ਇਹ ਕੁਛ ਕਰਾਂਗੇ ਨਹੀਂ ਤਾਂ ਜਿਹੜੀਆਂ ਸਾਡੀਆਂ ਮੰਗਾਂ ਵਾ ਅੱਜ ਉਹ ਜਿਹੜੀਆਂ ਮੰਗਾਂ ਵਾ ਉਹ ਸਾਡੀਆਂ ਜਿਹੜੀਆਂ ਜਿਸ ਤਰ੍ਹਾਂ ਬਿੱਲ ਰੱਦ ਕਰਨ ਦੀ ਮੰਗ ਆ ਬਿਜਲੀ ਦਾ ਬਿੱਲ ਰੱਦ ਕਰਨ ਦੀ ਮੰਗ ਆ ਇਹ ਪਰਾਲੀ ਵਾਲੇ ਜਿਹੜਾ ਸਾੜਨ ਵਾਲਾ ਇਹਨਾਂ ਨੇ ਕੀਤਾ 1 ਕਰੋੜ ਦਾ ਜਮਾਨਾ ਉਹ ਰੱਦ ਕਰਨ ਦੀ ਮੰਗ ਆ ਆਪਣੇ ਰੂਪ ਚਾਹਣ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਕਿੱਦਾਂ ਫੀਲ ਕਰ ਰਹੇ ਹੋ ਕਿੱਦਾਂ ਕਿਹੜਾ ਮਨ ਲੈ ਕੇ ਇੱਥੇ ਬੈਠੇ ਹੋ ਮਹਾਰਾਜ ਅਸੀਂ ਤਾਂ ਵਿਆਹ ਵਰਗੀ ਖੁਸ਼ੀ ਚ ਆਏ ਹਾਂ ਇੱਕ ਵਾਹਿਗੁਰੂ ਵਾਹਿਗੁਰੂ ਇੱਕ ਪਾਸੇ ਪਕੌੜੇ ਬਾਪੂ ਜੀ ਕਹਿ ਰਹੇ ਸਵਾਲ ਕਰ ਇੰਨੀ ਚੜ੍ਹਦੀ ਕਲਾ ਚ ਕਿੱਦਾਂ ਤੁਹਾਨੂੰ ਮਹਿਸੂਸ ਹੋ ਰਿਹਾ ਕਹਿੰਦੇ ਅਸੀਂ ਤਾਂ ਵਿਆਹ ਕਰਾਉਣ ਆਏ ਆ ਵਾਹ ਜੀ ਵਾਹ ਵਿਆਹ ਵਰਗਾ ਮਾਹੌਲ ਆ ਨਜ਼ਾਰੇ ਲੁੱਟਦੇ ਆ ਸਰਕਾਰ ਰੋਊਗੀ ਅਸੀਂ ਹੱਸਾਂਗੇ ਵਾਹ ਜੀ ਵਾਹ ਵਾਹ ਜੀ ਵਾਹ ਬਾਕੀ ਹਾਂਜੀ ਹਾਂਜੀ ਆਓ ਜੀ ਕਿੱਥੋਂ ਆਏ ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੁਧਿਆਣੇ ਤੋਂ ਜੀ ਸਾਰੇ ਦੇਖ ਕੇ ਨਜ਼ਾਰੇ ਆ ਗਏ ਹਾਂਜੀ ਲੁਧਿਆਣੇ ਤੋਂ ਬਾਬਾ ਜੀ ਯੂਨਾਈਟਿਡ ਸਿੱਖ ਹੈ ਜੀ ਤੁਹਾਡੇ ਚਰਨਾਂ 'ਚ ਸੇਵਾ ਕਰਨ ਨੂੰ ਤੁਹਾਡੀ ਹੁਣ ਅਸੀਂ ਲਾਈਵ ਦਿਖਾ ਰਹੇ ਨਾਲ ਦੀ ਨਾਲ ਵੀ ਚਲੋ ਇੱਥੇ ਕੀ ਮਾਹੌਲ ਆ ਲੁਧਿਆਣੇ ਤੋਂ ਆਇਓ ਹਾਂਜੀ ਹਾਂਜੀ ਲੁਧਿਆਣੇ ਤੋਂ ਜੀ ਹਾਂਜੀ ਕੀ ਹੈ ਮਨਾਂ ਕੀ ਥਾਣ ਆ ਮਨਾਂ ਦੇ ਵਿੱਚ ਥਾਣ ਇਹ ਆ ਵੀ ਅਸੀਂ ਪਹਿਲਾਂ 8 ਲੱਖ ਦਾ ਇਕੱਠ ਬਗਰਾੜੀ ਦੀ ਵੀ ਕਰ ਗਿਆ ਉੱਥੇ ਅਥਰਵਤ ਖਾਲਸਾ ਦੇ ਵਿੱਚ ਅੱਛਾ ਜੀ
ਚੰਬੇ ਦੀ ਧਰਤੀ ਤੇ ਉਹ ਵੀ ਸਾਡਾ ਸਾਡੇ ਲੀਡਰਾਂ ਨੇ ਰੋਲਿਆ ਤੇ ਉਦੋਂ ਬਾਅਦ 6 ਮਹੀਨੇ ਲੱਕ ਤੋੜਿਆ ਸਾਡਾ ਬਗਰਾੜੀ ਲੀਡਰਾਂ ਨੇ ਰੋਲ ਦਿੱਤਾ ਦੁਬਾਰਾ ਸਾਡੇ ਕੋਲ ਕੋਈ ਚਾਂਸ ਨੀ ਰਹਿਣਾ ਹੁਣ ਇਹਦਾ ਮਤਲਬ ਤੁਸੀਂ ਲੀਡਰ ਵੜਨ ਨੀ ਦੋਗੇ ਕੋਈ ਨਹੀਂ ਦੇਖੋ ਜੀ ਜੇ ਤਾਂ ਜਿਹੜੇ ਅੱਜ ਮੂਹਰੇ ਕਿਸਾਨ ਲੱਗੇ ਹੋਏ ਨੇ ਹੁਣ ਲੀਡਰਾਂ ਦੀ ਗੱਲ ਖਤਮ ਹੋ ਗਈ ਨਹੀਂ ਅਜੇ ਤੱਕ ਮੈਂ ਇੱਕ ਤਾਰੀਫ ਕਰ ਦਵਾਂ ਕਿ 2-2.5 ਮਹੀਨੇ ਤੋਂ ਤੁਸੀਂ ਲੱਗੇ ਹੋ ਤੇ ਅਸੀਂ ਵੀ ਕਿਸਾਨਾਂ ਦੇ ਪੋਤੇ ਆ ਤੁਹਾਡੇ ਉੱਥੋਂ ਹੀ ਆਏ ਆ ਤੇ ਮੇਰਾ ਖਿਆਲ ਹੈ ਕਿ ਕਿਸੇ ਨੂੰ ਚੂੰਡੀ ਵੀ ਨਹੀਂ ਵੱਢੀ ਅਜੇ ਤੱਕ ਤੁਸੀਂ ਹੈਨਾ ਕਿਸੇ ਨੂੰ ਚੂੰਡੀ ਵੀ ਨਹੀਂ ਵੱਢੀ ਤੇ ਅੱਗੇ ਹੁਣ ਇਹਨੂੰ ਇੱਦਾਂ ਹੀ ਸੰਭਾਲ ਕੇ ਰੱਖੋਗੇ ਕਿਉਂਕਿ ਜੇ ਕੋਈ ਦੂਜਾ ਬੰਦਾ ਇਹੋ ਜਿਹਾ ਇਹ ਜਿਹੜੇ ਅੱਜ ਅਸੀਂ ਉਰੇ ਇੱਥੇ ਵਰਕ ਕਰ ਰਹੇ ਹਾਂ ਅਸੀਂ ਰੋਕ ਰੱਖ ਰਹੇ ਹਾਂ ਵੀ ਸ਼ਰਾਰਤੀ ਆਂਸਰ ਕੋਈ ਇਹ 'ਚ ਹੈ ਜੋ ਇੱਦਾਂ ਦੀ ਗਲਤੀ ਨਾ ਕਰੇ ਉਹਦੇ ਵਾਸਤੇ ਵੀ ਅਸੀਂ ਤਤਪਰ ਹੋਏ ਹੋਏ ਹਾਂ ਅਸੀਂ ਲੁਧਿਆਣੇ ਤੋਂ ਇਸੇ ਕਰਕੇ ਆਏ ਹੋਏ ਹਾਂ ਅਸੀਂ ਕੋਈ ਲੀਡਰ ਨਹੀਂ ਹੈਗੇ ਅਸੀਂ ਇੱਕ ਮਤਲਬ ਸਮਾਜ ਦੇ ਵਿੱਚ ਆ ਵੀ ਜਿਹੜੇ ਕੋਈ ਗਲਤ ਕੋਈ ਬੰਦਾ ਦੇਖਦਾ